ਦੋਸਤੋ ਜਦੋਂ ਆਪਾਂ ਕੋਈ ਚੀਜ਼ ਵਜਾਉਂਦੇ ਆ, ਦੇਖੋ ਜੀ ਕੋਈ ਹੱਥ ਨਾਲ ਚੀਜ਼ ਵਜਾਉਂਦੇ ਆ ਤੇ ਆਪਾਂ ਕਹਿੰਦੇ ਆ ਪਲੇ, ਜਿੱਦਾਂ ਆਪਣੇ ਹਾਰਮੋਨੀਅਮ ਵਜਾ ਰਿਹਾ। ਪਰ ਜੇ ਤੁਸੀਂ ਕਿਸੇ ਚੀਜ਼ ਨੂੰ ਫੂਕ ਮਾਰ ਕੇ ਵਜਾਉਂਦੇ ਹੋ ਤਾਂ ਤੁਸੀਂ ਕੀ ਕਰਦੇ ਹੋ? ਬਲੋ। ਹੁਣ ਜਿਵੇਂ ਤੁਸੀਂ ਕਹਿਣਾ ਕਿ ਉਹ ਬਾਂਸਰੀ ਵਜਾ ਰਿਹਾ ਹੈ ਤਾਂ ਕੀ ਕਹੋਗੇ? ਹੀ ਇਜ਼ ਬਲੋਇੰਗ ਦਾ ਫਲੂਟ। ਉਹ ਸੀਟੀ ਵਜਾ ਰਿਹਾ ਹੈ, ਹੀ ਇਜ਼ ਬਲੋਇੰਗ ਦਾ ਵਿਸਲ। ਬਲੋ, ਬਲਿਊ, ਬਲੋਨ। ਪਹਿਲਾਂ ਇੱਕ ਹੌਰਨ ਹੁੰਦਾ ਸੀਗਾ ਨਾ, ਤੇ ਉਹ ਮੂੰਹ ਨਾਲ ਵਜਾਇਆ ਜਾਂਦਾ ਸੀਗਾ। ਜਿਹੜੇ ਅੱਜ ਕੱਲ੍ਹ ਦੇ ਹੌਰਨ ਆ, ਆਪਾਂ ਪ੍ਰੈਸ਼ਰ ਹੌਰਨ ਕਹਿੰਦੇ ਆ, ਤਾਂ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਉਹਨਾਂ ਲਈ ਭਾਵੇਂ ਉਹ 에ਅਰ ਪ੍ਰੈਸ਼ਰ ਨਾਲ ਵੱਜਦੇ ਜਾਂ ਜੋ ਵੀ ਹੈ, ਲੇਕਿਨ ਆਪਾਂ ਉਹਨਾਂ ਲਈ ਕੀ ਕਹਿੰਦੇ ਆ? ਹੌਂਕ। HONK, honk. Honk means vajana. Oh my God, the truck drivers honk the horns. It's difficult to sleep for me because my house is on the roadside. The honking of the horns irritates me very much. I can't sleep properly. If you like this video, please share and follow my channel. Thank you so much.